ਸੀ ਇੱਕ ਕੋਬਰਾ ਫੀਮੇਲ ਰੈਸਕਿਊ ਕੀਤੀ ਸੀ ਕਿਸੇ ਕਾਲ ਤੋਂ। ਤਾਂ ਅੱਜ ਅਸੀਂ ਇਹ ਬਾਜਤ ਇਹਨੂੰ ਜੰਗਲ ਦੇ ਵਿੱਚ ਅਸੀਂ ਤੁਹਾਡੇ ਸਾਹਮਣੇ ਰਿਹਾ ਕਰਨ ਵਾਸਤੇ ਆਏ ਆ ਜੀ, ਜੋ ਕਿ ਬਹੁਤ ਵੀ ਗੁਸੇਲ ਵੀ ਹੈ ਤੇ ਇੱਥੇ ਇਹਦਾ ਟਿਕਾਣਾ ਬਹੁਤ ਵਧੀਆ ਜੀ, ਜਿੱਥੇ ਇਹਨੂੰ ਅਸੀਂ ਰਿਲੀਜ਼ ਕਰਨ ਲੱਗੇ ਆ। ਇਹ ਦੇਖੋ ਜੀ, ਇਹਨੇ ਹੁਣ ਆਪਣਾ ਮਾਹੌਲ ਦੇਖ ਲਿਆ ਤੇ ਇੱਥੇ ਦਾ ਟਿਕਾਣਾ ਵੀ ਬੜਾ ਵਧੀਆ ਹੈ। ਤਾਂ ਅਸੀਂ ਇਹਨੂੰ ਹੁਣ ਖੁੱਲੇ ਛੱਡਿਆ। ਇੱਕ ਟਿਕਾਣਾ ਤਾਂ ਇਹ ਵੀ ਹੈਗਾ, ਦੇਖੋ ਸਰਦੀਆਂ 'ਚ ਇਸ ਤਰ੍ਹਾਂ ਛੱਡ ਦਿੰਦੇ ਹੁੰਦੇ ਆ ਜੀ, ਤਾਂ ਜਿਵੇਂ ਹੁਣ ਗਰਮੀਆਂ ਦੇ ਨੂੰ ਅਸੀਂ ਖੁੱਲੇ ਦੇ ਵਿੱਚ ਛੱਡ ਰਹੇ ਹਾਂ ਵੀ ਜਿਸ ਤਰ੍ਹਾਂ ਇਹਦਾ ਦਿਲ ਕਰੇ ਉਸ ਤਰ੍ਹਾਂ ਜਾਵੇ ਜੀ। ਹੈਗੇ ਇਸ ਤਰ੍ਹਾਂ ਦੀ ਕਿਤੇ ਵੀ ਸਿਚੁਏਸ਼ਨ ਬਣਦੀ ਹੈ ਜੀ, ਸਾਡਾ ਨੰਬਰ ਹੈਗਾ 98 151 16964 9815116964 ਤੇ YouTube ਤੇ ਸਾਡਾ ਚੈਨਲ ਹੈਗਾ ਜੀ PHD ਸਨੇਕ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਕਰਿਓ, ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ, ਸ਼ੇਅਰ ਕਰਕੇ ਦੱਸਿਓ ਜੀ। ਓਕੇ ਜੀ।